ਹੀਰਿਆਂ ਨਾਲੋਂ ਵੀ ਅਮੋਲਕ ਮਨੁੱਖਾ ਜੀਵਨ ਹੈ। ਇੱਕ ਇੱਕ ਸਵਾਸ ਜਿਹੜਾ ਸਾਨੂੰ ਮਿਲਦਾ ਨਾ, ਇਹ ਹੀਰਿਆਂ ਨਾਲੋਂ ਵੀ ਵੱਧ ਕੀਮਤੀ ਹੈ। ਬਾਜ਼ਾਰ ਵਿੱਚ ਜਾ ਕੇ ਪੁੱਛੋ ਕਿਸੇ ਨੂੰ ਕਿ ਸਵਾਸਾਂ ਦੀ ਕਿੰਨੀ ਕੁ ਕੀਮਤ ਹੈ। ਵੱਡੇ ਤੋਂ ਵੱਡਾ ਦੁਨੀਆ ਦਾ ਦਾਨਾ ਪੁਰਸ਼ ਵੀ ਇਹ ਨਹੀਂ ਦੱਸ ਸਕਦਾ ਕਿ ਸਵਾਸ ਇੰਨੀ ਕੁ ਕੀਮਤ ਦੇ ਹਨ। ਹਿਸਾਬ ਕਿਤਾਬ ਲਾਉਣ ਵਾਲਾ ਵੀ ਨਹੀਂ ਦੱਸ ਸਕਦਾ। ਸਵਾਸ ਇੰਨੇ ਬੇਕੀਮਤੇ ਵਾਹਿਗੁਰੂ ਨੇ ਦਿੱਤੇ ਹੈ ਔਰ ਇਹਦੀ ਕੀਮਤ ਦਾ ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ। ਕੋਈ ਮਨੁੱਖ ਮਰਦਾ ਹੋਵੇ ਨਾ ਅਤੇ ਉਹ ਕਹੇ ਮੈਨੂੰ ਕੁਝ ਸਵਾਸ ਮੁੱਲ ਲਿਆ ਕੇ ਦੇ ਦਿਓ, ਮੈਂ ਥੋੜ੍ਹਾ ਸਮਾਂ ਹੋਰ ਜਿਉਂ ਲਵਾਂ, ਉਸ ਬਦਲੇ ਸਾਰੀ ਦੁਨੀਆ ਦੀ ਦੌਲਤ ਖਜ਼ਾਨੇ ਵੀ ਕੋਈ ਦੇ ਦੇਵੇ ਨਾ ਤਾਂ ਵੀ ਸਵਾਸ ਮੁੱਲ ਨਹੀਂ, ਇੱਕ ਵੀ ਸਵਾਸ ਮੁੱਲ ਨਹੀਂ ਮਿਲ ਸਕਦਾ। ਦੁਨੀਆ ਦੀਆਂ ਵਸਤੂਆਂ ਖਰੀਦੀਆਂ ਜਾ ਸਕਦੀਆਂ ਪਰ ਸਵਾਸ ਮੁੱਲ ਨਹੀਂ ਖਰੀਦਿਆ ਜਾ ਸਕਦਾ। ਇੰਨੀ ਬੇਸ਼ਕੀਮਤੀ ਪੂੰਜੀ ਸਾਨੂੰ ਮਿਲੀ ਹੈ ਪਰ ਐਸੀ ਪੂੰਜੀ ਨੂੰ ਪ੍ਰਾਪਤ ਕਰਕੇ ਅਸੀਂ ਕੌਡੀਆਂ ਦੇ ਭਾਅ ਗਵਾ ਰਹੇ ਹਾਂ। ਕੌਡੀਆਂ ਦੇ ਭਾਅ ਕੀ? ਖਾ ਲਿਆ, ਪੀ ਲਿਆ, ਸੌਂ ਲਿਆ, ਜੀਵਨ ਹੰਢਾ ਲਿਆ ਕੰਮਾਂ ਧੰਦਾਂ ਦੇ ਵਿੱਚ, ਅਤੇ ਕੌਡੀਆਂ ਦੇ ਭਾਈ ਗਵਾਇਆ ਨਾ। ਇਸ ਕਰਕੇ ਭਾਈ ਜਿਹੜਾ ਮਨੁੱਖਾ ਜੀਵਨ ਮਿਲਿਆ ਨਾ, ਹਜ਼ੂਰ ਕਹਿੰਦੇ ਹੈ ਕਿ ਇਸ ਸੰਸਾਰ ਦੇ ਅੰਦਰ ਭਾਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਮਨੁੱਖਾ ਦੇਹ ਤੈਨੂੰ ਮਿਲੀ ਹੈ ਵਾਹਿਗੁਰੂ ਨੂੰ ਪ੍ਰਾਪਤ ਕਰਨ ਵਾਸਤੇ ਮਿਲੀ ਹੈ। ਇਹ ਮਨੁੱਖਾ ਜੀਵਨ ਅਤੇ ਸਵਾਸ ਤੈਨੂੰ ਮਿਲੇ ਹੈ ਕਿਸ ਵਾਸਤੇ? ਇਹ ਸਤ ਸੰਗਤ ਕਰਨ ਵਾਸਤੇ ਮਿਲੇ ਹੈ, ਇਹ ਸੇਵਾ ਕਰਨ ਵਾਸਤੇ ਮਿਲੇ ਹੈ, ਇਹ ਭਜਨ ਕਰਨ ਵਾਸਤੇ ਮਿਲੇ ਹੈ।